स्वागत है जी तुहाडा सारे दा इलैक्ट्रिकल सेफ्टी चैनल विच। अज दी वीडियो विच असीं अपने कंडक्टर नूं होल्ड करावांगे अपनी इस रिले नाल, जो ये रिले है ये 8 पिन रिले है, देख सकते हो तुसीं 4 और 4 8 पिन रिले है जिस दे नाल असीं अपनी ये कंडक्टर नूं होल्ड करावांगे। उस दे वास्ते असीं क्या क्या समान लिया है, 2 MCB लिए हन, 1 रिले लई हुई है जो कि 8 पिन रिले है, एक कंडक्टर लिया है, 2 पुश बटन लिए हैं जो कि 1 NO है और 1 NC है। वीडियो शुरू करने तो पहले जेकर तुसी साडे चैनल विच नवे हो तो प्लीज़ साडे चैनल नूं लाइक करो, चैनल नूं सबसक्राइब करो और ऑल बैल आइकन नूं जरूर दबियो ताकि आने वाले वीडियो नोटिफिकेशन तुहानूं सब तो पहला मिल सकन। सो हुण इस विच असीं की करांगे, अपनी जो MCB है इन्हां MCB तो असीं लाइन लै लवांगे, ठीक है जी। पहलां तां असीं इस नूं लाइन दे दिंदे हां। सो असी अपने MCB विच जो मेन लाइन है वह दे दिती है, हुण असी अपने MCB विच अपने लाइन आउट करांगे, ठीक है, जो कि साडे ए NO सॉरी NC पुश बटन विच जाएगी, देख सकते हो तुसी NC पुश बटन है, नॉर्मली क्लोज हुंदा है, ठीक है जी। असी इस नूं अपनी लाइन आउट कर लैने हां, देख सकते हो तुसी, वीडियो नूं पूरा देखियो, वीडियो तुहाडे बहुत काम दी होएगी क्योंकि इस तरह के कनैक्शन नॉर्मली इंडस्ट्री एरिया विच जां किसी मशीन दे विच असीं वरतदे ही हां। इस तरीके नाल असीं अपने NC पुश बटन विच लाइन दे दित्ती, हुण इस NC पुश बटन ते इक लाइन लवांगे जो साडे NO पुश बटन विच जावेगी कुछ इस प्रकार नाल। वीडियो थोड़ी जी लंबी हो सकती है पर प्लीज़ वीडियो में जरूर देखियो क्योंकि जे तुसी वीडियो में स्किप करोगे तो कोई ना कोई स्टैप रह जाएगा जिस नाल तुहाडा कनैक्शन खराब भी हो सकता है और तुहाडी मशीन या जिस जगह तो कनैक्शन लगा रहे हो वो खराब भी हो सकती है, तो इस करके तुसी प्लीज़ वीडियो में पूरा देखियो। सो इस तरीके नाल साडे जो कनैक्शन है असी अपने NC पुश बटन विचों NO पुश बटन दे देते हैं, हुण इस तों आपां NO पुश बटन तों कढांगे जो साडी रिले विच जावेगी। रिले दे तुहानूं कनैक्शन दिखा देने, जिस नूं रिले दे कनैक्शन नहीं आउंदे तां उस नूं असीं अपनी वीडियो विच रिले दे कनैक्शन उपर एक वीडियो बनाई होई है तो वह वीडियो तुहानूं आई बटन विच दे देवांगे और वीडियो दे डिस्क्रिप्शन विच भी मिल जाएगी। सो इस प्रकार नाल इस ते कुछ कनैक्शन हुंदे हन, 13 और 14 जिहड़ा है ये साडा लाइन दा है, 13 नंबर लाइन है, 14 नंबर न्यूट्रल है। सो इस विच असीं 13 नंबर असीं लाइन दे दिंदे हां, 13 नंबर तुसी देख सकते हो इस टाइम आ है थले है, 13 नंबर ए है, 14 नंबर ए है, ठीक है जी। असी अपने 13 नंबर विच लाइन दे दिंदे हां, तुहानूं दिख नहीं रहा होगा क्योंकि दूर है तो बहुत छोटा जिहा लिखा होया है। सो असी इस विच लाइन पहला दे दिंदे हां, सो देख सकते हो तुसी आपां अपनी NC तो NO विच जिहड़ी लाइन दित्ती सी हुण असी अपने रिले विच दे दित्ती है, देख सकते हो तुसी आपां 13 नंबर तुहानूं रिले दिखाई सी, 13 नंबर जो दिखाया सी उहदे विच असी दे दित्ती है। हुण असी की करांगे, इस विच असी न्यूट्रल दवांगे, न्यूट्रल 14 नंबर 'च जावेगी, उस वास्ते असी ब्लैक वायर वरतांगे, देख सकते हो तुसी असी अपने MCB तो न्यूट्रल लै लैंदे हां। जेकर वीडियो चंगी लगती है तो प्लीज़ वीडियो में लाइक करया करो, चैनल में सबसक्राइब करया करो और ऑल बैल आइकन में जरूर दबाया करो ताकि आने वाले वीडियो की नोटिफिकेशन तुहानू सब तो पहला मिल सकन। देख सकते हो तुसी असी अपने सारे ए लाइन चों अपनी रिले नूं लाइन दे दित्ती, हुण असी इस दे कॉमन पॉइंट नूं लवांगे जो कि इसका कॉमन पॉइंट है 9 नंबर, देख सकते हो आ 9 नंबर है इहदा, इस 9 नंबर दे कॉमन पॉइंट विच असी इस नूं लाइन दे देवांगे। जिहड़ी असी 14-13 नंबर विच लाइन दित्ती है इस लाइन तों असी कॉमन पॉइंट जो ये 9 नंबर है इस विच असी लाइन देवांगे। चलो असी तुहानूं अपने इस कनैक्शन नूं एक वारी रिले चला के दिखा दिंदे हां कि रिले साडी चलदी पई है कि नहीं, देख सकते हो तुसी MCB ऑन किया, साडी रिले दी लाइट लाल बत्ती जगदी पई है, देख सकते हो तुसी, ठीक है, मतलब साडी रिले चल रही है पर असी इस नूं होल्डिंग नहीं दित्ती। जेकर तुसी देखिया नहीं है कि होल्डिंग आपां रिले दी होल्डिंग किदां करदे हां वह भी सही इस ते वीडियो बनाई हुई है तो तुसी अपनी वीडियो उस वीडियो नूं जरूर देखियो। सो असी इस दी होल्डिंग करके तुहानूं दिखाउंदे हां, बने रहो वीडियो विच। सो असी इसकी होल्डिंग दे दी है, देख सकते हो तुसी
ਆਪਾਂ ਇਸ ਦੇ ਐਨ ਸੀ ਪੁਸ਼ ਬਟਨ ਜੋ ਐਨ ਸੀ ਜੋ ਕੋਮਨ ਦੇ ਨਾਲ ਹੁੰਦਾ ਹੈ ਪੰਜ ਨੰਬਰ ਹੈ ਇਹਦਾ ਰਿਲੇ ਦਾ ਸੋ ਇਸ ਦੇ ਉੱਪਰ ਅਸੀਂ ਆਪਾਂ ਇਸ 'ਤੇ ਇੱਕ ਲੂਪ ਲਈ ਜੋ ਸਾਡੇ ਐਨ ਸੀ ਦੇ ਇਨਸਾਈਡ ਵਾਲੀ ਇਨਸਾਈਡ ਵੱਲ ਆਪਾਂ ਇਸ ਨੂੰ ਲਗਾ ਦਿੱਤਾ ਠੀਕ ਹੈ ਜੀ ਇਸ ਨਾਲ ਸਾਡੀ ਹੋਲਡਿੰਗ ਪੂਰੀ ਹੋ ਗਈ ਹੈ ਹੁਣ ਅਸੀਂ ਇਸ ਨੂੰ ਤੁਹਾਨੂੰ ਚਲਾ ਕੇ ਦਿਖਾ ਦਿੰਦੇ ਹਾਂ ਹੋਲਡਿੰਗ ਵਾਲਾ ਠੀਕ ਹੈ ਜੀ ਨਹੀਂ ਦੇਖ ਸਕਦੇ ਹੋ ਇਸ ਵਕਤ ਅਸੀਂ ਕੋਈ ਸਵਿੱਚ ਨਹੀਂ ਦਬਿਆ ਸਿਰਫ ਐਨ ਸੀ ਦਬਾਇਆ ਸੀ ਜਿਸ ਨਾਲ ਸਾਡੀ ਹੋਲਡਿੰਗ ਹੋ ਰਹੀ ਹੈ ਔਰ ਐਨ ਸੋਰੀ ਐਨ ਨੂੰ ਦਬਾਇਆ ਸੀ ਸਾਡੀ ਹੋਲਡਿੰਗ ਹੋ ਰਹੀ ਹੈ ਹੁਣ ਐਨ ਨੂੰ ਐਨ ਸੀ ਦਬਾਵਾਂਗੇ ਤਾਂ ਹੋਲਡਿੰਗ ਬੰਦ ਹੋ ਜਾਏਗੀ ਇਹ ਤਾਂ ਹੋ ਗਏ ਸਾਡੀ ਰਿਲੇ ਦੇ ਕਨੈਕਸ਼ਨ ਹੁਣ ਅਸੀਂ ਆਪਣੇ ਰਿਲੇ ਦੇ ਨਾਲ ਅਸੀਂ ਆਪਣੇ ਕੰਟੈਕਟਰ ਨੂੰ ਹੋਲਡ ਕਰਨਾ ਹੈ ਇਸ ਦੇ ਕਨੈਕਸ਼ਨ ਕਿਸ ਤਰ੍ਹਾਂ ਹੋਣਗੇ ਹੁਣ ਅਸੀਂ ਆਪਣੇ ਕੰਟੈਕਟਰ ਨੂੰ ਹੋਲਡਿੰਗ ਦੇਵਾਂਗੇ ਹੋਲਡਿੰਗ ਕਿੱਦਾਂ ਕਰਾਂਗੇ ਤੁਸੀਂ ਤੁਹਾਨੂੰ ਦੱਸ ਦਿੰਦੇ ਹਾਂ ਪਹਿਲਾਂ ਤਾਂ ਅਸੀਂ ਇਸ ਦੀ ਏ ਟੂ ਵਿੱਚ ਇਸ ਨੂੰ ਨਿਊਟਰਲ ਦੇ ਦੇਵਾਂਗੇ ਨਿਊਟਰਲ ਅਸੀਂ ਕਿੱਥੋਂ ਲਵਾਂਗੇ ਨਿਊਟਰਲ ਅਸੀਂ ਲਵਾਂਗੇ ਆਪਣੇ ਇਸ ਰਿਲੇ ਤੋਂ ਨਿਊਟਰਲ ਲਵਾਂਗੇ ਸੋ ਸਭ ਤੋਂ ਪਹਿਲਾਂ ਅਸੀਂ ਆਪਣੇ ਕੰਟੈਕਟਰ ਵਿੱਚ ਏ ਟੂ ਦੇ ਵਿੱਚ ਵਾਇਰ ਲਗਾ ਦਿੰਦੇ ਹਾਂ ਬਾਅਦ ਵਿੱਚ ਅਸੀਂ ਇਸ ਦੇ ਜੋ ਆਪਣੀ ਰਿਲੇ ਹੈ ਇਸ ਵਿੱਚ ਅਸੀਂ ਨਿਊਟਰਲ ਲਗਾ ਦਿੰਦੇ ਹਾਂ ਏ ਟੂ ਦੇ ਵਿੱਚ ਨਿਊਟਰਲ ਦੇ ਦਿੱਤੀ ਮਤਲਬ ਕੰਟੈਕਟਰ ਦੀ ਕੋਇਲ ਨੂੰ ਅਸੀਂ ਨਿਊਟਰਲ ਦੇ ਦਿੱਤੀ ਹੁਣ ਇਸ ਨੂੰ ਕੰਟੈਕਟਰ ਨੂੰ ਲਾਈਨ ਕਿਸ ਤਰ੍ਹਾਂ ਜਾਵੇਗੀ ਉਹ ਤੁਹਾਨੂੰ ਦੱਸਦੇ ਹਾਂ ਇਸ ਵਿੱਚ ਅਸੀਂ ਲਾਈਨ ਆਪਣੇ ਇਸ ਰਿਲੇ ਦੁਆਰਾ ਹੀ ਭੇਜਾਂਗੇ ਜੋ ਸਾਡਾ ਇਹ ਦੂਸਰਾ ਕੋਮਨ ਪੁਆਇੰਟ ਹੈ ਇਸ ਵਿੱਚ ਦੋ ਕੋਮਨ ਪੁਆਇੰਟ ਹਨ ਇੱਕ 9 ਨੰਬਰ ਹੈ ਔਰ ਇੱਕ 12 ਨੰਬਰ ਹੈ ਅਸੀਂ ਇਸ ਵਿੱਚ 9 ਨੰਬਰ ਜੋ ਹੈ ਉਹ ਯੂਜ਼ ਕਰ ਲਿਆ ਹੁਣ ਅਸੀਂ 12 ਨੰਬਰ ਵਿੱਚ ਅਸੀਂ ਇਸ ਦਾ 12 ਨੰਬਰ ਆਪਾਂ 12 ਨੰਬਰ ਨੂੰ ਇੱਥੋਂ ਲਾਈਨ ਲਵਾਂਗੇ ਜੋ ਸਾਡੀ 12 ਨੰਬਰ ਵਿੱਚ ਜਾਵੇਗੀ ਠੀਕ ਹੈ ਪਹਿਲਾਂ ਇਸ ਨੂੰ ਲੈ ਕੇ ਤੁਹਾਨੂੰ ਦਿਖਾਉਂਦੇ ਹਾਂ ਤਾਰ ਹੈ ਇਸ ਨੂੰ ਅਸੀਂ ਲੂਪ ਲੈਣ ਵਾਸਤੇ ਲਾਈਨ ਨੂੰ ਅਸੀਂ ਆਪਣੇ ਜੋ 12 ਨੰਬਰ ਜੋ ਸਾਡਾ ਕੋਮਨ ਪੁਆਇੰਟ ਇਸ ਵਿੱਚ ਦੇਣ ਲਈ ਇਸ ਨੂੰ ਲੈਣ ਲੱਗੇ ਹਾਂ ਠੀਕ ਹੈ ਜੀ ਹੁਣ ਇਸੇ ਜੋ ਸਾਡਾ ਇਹ ਕੋਮਨ ਪੁਆਇੰਟ ਇਸੇ ਕੋਮਨ ਪੁਆਇੰਟ ਤੋਂ ਅਸੀਂ ਇਸ ਨੂੰ ਲਾਈਨ ਦੇ ਦੇਵਾਂਗੇ ਸੋ ਦੇਖ ਸਕਦੇ ਹੋ ਤੁਸੀਂ ਇਸ ਵਿੱਚ ਕੀ ਕੀਤਾ ਸੀ ਪਹਿਲਾਂ ਅਸੀਂ ਆਪਣੇ 13 ਨੰਬਰ ਤੋਂ ਲਾਈਨ ਲਈ ਜੋ ਸਾਡੇ ਆਪਣੇ 9 ਨੰਬਰ ਵਿੱਚ ਕੋਮਨ ਪੁਆਇੰਟ 'ਚ ਗਈ ਲਾਈਨ ਹੁਣ ਅਸੀਂ ਕੀ ਕੀਤਾ 9 ਨੰਬਰ ਤੋਂ ਕੋਮਨ ਪੁਆਇੰਟ ਤੋਂ ਲੈ ਕੇ ਅਸੀਂ 12 ਨੰਬਰ ਵਿੱਚ ਲਾਈਨ ਦੇ ਦਿੱਤੀ ਮਤਲਬ ਇਸ ਨੂੰ ਲੂਪ ਕਰ ਦਿੱਤਾ ਹੁਣ ਅੱਗੇ ਕੀ ਕਰਾਂਗੇ ਜੋ ਇਸ ਦਾ 12 ਨੰਬਰ ਨਾਲ ਜੋ ਸਾਡਾ ਕੋਮਨ ਪੁਆਇੰਟ ਹੈ 4 ਨੰਬਰ ਜੋ ਇਹ ਹੈ ਸਾਡਾ ਐਨ ਸੀ ਮਤਲਬ ਨੋਰਮਲੀ ਕਲੋਜ਼ ਹੈ ਆਪਾਂ 8 ਨੰਬਰ ਵਿੱਚ ਇਸ ਦੀ ਲਾਈਨ ਦੇਵਾਂਗੇ ਜੋ ਕਿ ਉੱਪਰ ਹੈ ਦੇਖ ਸਕਦੇ ਹੋ ਇਹ 8 ਨੰਬਰ ਹੈ ਇਸ ਤੋਂ ਅਸੀਂ ਲਾਈਨ ਆਊਟ ਕਰਾਂਗੇ ਜੋ ਸਾਡੀ ਕੰਟੈਕਟਰ ਦੇ A1 ਵਿੱਚ ਜਾਵੇਗੀ ਠੀਕ ਹੈ ਜੀ ਸੋ ਇਹ ਵੀ ਕਰਕੇ ਤੁਹਾਨੂੰ ਦਿਖਾਉਂਦੇ ਹਾਂ ਸੋ ਸਾਡੇ ਕਨੈਕਸ਼ਨ ਕੰਪਲੀਟ ਹੋ ਚੁੱਕੇ ਹਨ ਤੁਹਾਨੂੰ ਇੱਕ ਵਾਰੀ ਫਿਰ ਸਮਝਾ ਦਿੰਦੇ ਹਾਂ ਕਿ ਅਸੀਂ ਕੰਟੈਕਟਰ ਦੇ ਜੋ ਕਨੈਕਸ਼ਨ ਹੈ ਉਹ ਕਿਸ ਤਰ੍ਹਾਂ ਕੀਤੇ ਹਨ ਦੇਖ ਸਕਦੇ ਹੋ ਤੁਸੀਂ ਪਹਿਲਾਂ ਅਸੀਂ ਨਿਊਟਰਲ ਵਾਇਰ ਲਈ ਜੋ ਸਾਡੀ ਰਿਲੇ ਵਿੱਚੋਂ ਆਈ ਸੀ ਰਿਲੇ ਤੋਂ ਅਸੀਂ ਆਪਣੇ ਕੰਟੈਕਟਰ ਦੇ A2 ਵਿੱਚ ਦੇ ਦਿੱਤੀ ਠੀਕ ਹੈ ਜੀ ਇਹ ਸਾਡਾ ਨਿਊਟਰਲ ਪੁਆਇੰਟ ਹੈ ਠੀਕ ਹੈ ਇਸ ਤੋਂ ਬਾਅਦ ਅਸੀਂ ਲਾਈਨ ਕਿਸ ਤਰ੍ਹਾਂ ਦਿੱਤੀ ਲਾਈਨ ਨੂੰ ਅਸੀਂ ਜੋ ਸਾਡਾ ਦੂਸਰਾ ਜੋ ਕੋਮਨ ਪੁਆਇੰਟ ਸੀ ਜੋ 12 ਨੰਬਰ ਸੀ ਇਸ ਤੋਂ ਅਸੀਂ 9 ਨੰਬਰ ਤੋਂ ਲੂਪ ਕੀਤਾ 12 ਨਾਲ ਦੇਖ ਸਕਦੇ ਹੋ ਤੁਸੀਂ 9 ਤੋਂ 12 ਨੂੰ ਲੂਪ ਕੀਤਾ 12 ਤੋਂ ਇਹ ਗਈ 8 ਨੰਬਰ 'ਚ ਜੋ ਸਾਡਾ 8 ਨੰਬਰ ਜੋ ਹੈ ਸਾਡਾ ਐਨਓ ਹੈ ਠੀਕ ਹੈ ਜੀ 12 ਨੰਬਰ ਨਾਲ ਜੋ 8 ਨੰਬਰ ਐਨਓ ਹੈ ਇਸ ਵਿੱਚ ਅਸੀਂ ਲਾਈਨ ਇਸ ਤੋਂ ਲਾਈਨ ਆਊਟ ਕਰ ਦਿੱਤੀ ਜੋ ਸਾਡੇ ਕੰਟੈਕਟਰ ਦੇ A1 ਵਿੱਚ ਚਲੀ ਗਈ ਠੀਕ ਹੈ ਹੁਣ ਅਸੀਂ ਇਸ ਨੂੰ ਚਲਾ ਕੇ ਤੁਹਾਨੂੰ ਦਿਖਾਉਂਦੇ ਹਾਂ ਜੇਕਰ ਤੁਹਾਨੂੰ ਵੀਡੀਓ ਵਿੱਚ ਕੁਛ ਵੀ ਸਮਝ ਨਾ ਲੱਗਾ ਹੋਵੇ ਤਾਂ ਪਲੀਜ਼ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਪੁੱਛਿਓ ਚਲੋ ਅਸੀਂ ਇਸ ਨੂੰ ਚਲਾ ਕੇ ਤੁਹਾਨੂੰ ਦਿਖਾਈਏ ਸੋ ਦੇਖ ਸਕਦੇ ਹੋ ਤੁਸੀਂ ਆਪਾਂ ਸਾਡਾ ਕੰਟੈਕਟਰ ਦੇ ਸਾਡੀ ਰਿਲੇ ਦੇ ਨਾਲ ਇਹ ਕੰਟੈਕਟਰ ਹੋਲਡ ਹੋਣਾ ਚਾਹੀਦਾ ਹੈ ਦੇਖ ਸਕਦੇ ਹੋ ਸਾਡੀ ਰਿਲੇ ਆਨ ਹੋਈ ਉਸ ਦੇ ਨਾਲ ਹੀ ਅਸੀਂ ਕੰਟੈਕਟਰ ਵੀ ਸਾਡਾ ਹੋਲਡ ਹੋ ਰਿਹਾ ਹੈ ਦੇਖ ਸਕਦੇ ਹੋ ਸਾਡੀ ਹੁਣ ਅਸੀਂ ਇਸ ਨੂੰ ਬੰਦ ਕਰਕੇ ਦਿਖਾਉਂਦੇ ਹਾਂ ਤੁਹਾਨੂੰ ਸਾਡੀ ਰਿਲੇ ਬੰਦ ਹੋ ਗਈ ਉਸ ਦੇ ਨਾਲ ਕੰਟੈਕਟਰ ਬੰਦ ਹੋ ਗਿਆ ਅਸੀਂ ਅਲੱਗ ਤੋਂ ਕੋਈ ਵੀ ਕਨੈਕਸ਼ਨ ਕੰਟੈਕਟਰ ਨੂੰ ਨਹੀਂ ਕੀਤਾ ਜਿਸ ਨਾਲ ਸਾਡੀ ਹੋਲਡਿੰਗ ਹੋ ਰਹੀ ਹੈ ਅਸੀਂ ਇਸ ਰਿਲੇ ਦੇ ਦੁਆਰਾ ਹੀ ਇਸ ਨੂੰ ਕੰਟੈਕਟਰ ਨੂੰ ਹੋਲਡ ਕੀਤਾ ਹੈ ਦੇਖ ਸਕਦੇ ਹੋ ਇੱਕ ਵਾਰੀ ਫਿਰ ਤੁਹਾਨੂੰ ਚਲਾ ਕੇ ਦਿਖਾਉਂਦੇ ਹਾਂ ਦੇਖ ਸਕਦੇ ਹੋ ਦੋਵੇਂ ਚੀਜ਼ਾਂ ਚੱਲੀਆਂ ਹੁਣ ਇਸ ਦੇ ਨਾਲ ਅਸੀਂ ਇਸ ਨੂੰ ਬੰਦ ਕਰਕੇ ਦਿਖਾਉਂਦੇ ਹਾਂ ਸੋ ਇਸ ਤਰੀਕੇ ਨਾਲ ਇਸ ਇੱਦਾਂ ਦੇ ਕਨੈਕਸ਼ਨ ਜਿਹੜੇ ਹੁੰਦੇ ਹਨ ਅਸੀਂ ਨੋਰਮਲੀ ਇਲੈਕਟ੍ਰੀਕਲ ਲਾਈਨ ਵਿੱਚ ਵਰਤਦੇ ਹਾਂ ਸੋ ਉਮੀਦ ਹੈ ਕਿ ਤੁਹਾਨੂੰ ਸਾਡੀ ਇਹ ਵੀਡੀਓ ਵੇਖਣ 'ਚ ਸਮਝ ਆਈ ਹੋਵੇਗੀ ਜੇਕਰ ਸਮਝ ਨਾ ਲੱਗੀ ਹੋਵੇ ਤਾਂ ਪਲੀਜ਼ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਪੁੱਛਿਓ ਆਪਾਂ ਦੁਬਾਰਾ ਤੁਹਾਡੇ ਲਈ ਵੀਡੀਓ ਬਣਾਵਾਂਗੇ ਸੋ ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਓ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਆਲ ਬੈਲ ਆਈਕਨ ਨੂੰ ਜ਼ਰੂਰ ਦੱਬਿਓ ਤਾਂ ਕਿ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ ਸੋ ਮਿਲਦੇ ਹਾਂ ਇਸ ਦੇ ਨਾਲ ਅਸੀਂ ਅਗਲੀ ਵੀਡੀਓ ਵਿੱਚ ਥੈਂਕ ਯੂ ਫੋਰ ਵਾਚਿੰਗ